ਅਸਲਾਮ ਵਾਲੇਕੁਮ। ਅੱਜ ਹਫ਼ਤਾ ਹੈ ਜਨਵਰੀ ਦੀ 4, ਜੁਮਾ ਦੀ ਲਵਲ ਦੀ 8 ਤੇ ਪੋਹ ਦੀ 22 ਤਾਰੀਖ। ਇਹ ਰੇਡੀਓ ਪਾਕਿਸਤਾਨ ਹੈ। ਰੁਖਸਾਨਾ ਮਸਰਤ ਤੋਂ ਖ਼ਬਰਾਂ ਸੁਣਾ। ਪਹਿਲਾਂ ਖ਼ਾਸ ਖ਼ਾਸ ਖ਼ਬਰਾਂ ਦਾ ਖੁਲਾਸਾ। ਵਜ਼ੀਰ ਆਜ਼ਮ ਨੇ ਇੱਕ ਵਾਰੀ ਫਿਰ ਦੁਨੀਆ ਦੀ ਤਵੱਜੋ ਮੋਦੀ ਦੀ ਫਿਸਤਾਈ ਹਕੂਮਤ ਵੱਲੋਂ ਮੁਸਲਮਾਨਾਂ ਦੇ ਖਿਲਾਫ਼ ਕਾਰਵਾਈਆਂ ਤੇ ਨਸਲਕੁਸ਼ੀ ਕਰਨ ਦੇ ਖਦਸ਼ੇ ਵੱਲ ਦਵਾਈ ਏ। ਕਾਨੂੰਨ ਤੇ ਇਨਸਾਫ਼ ਦੇ ਵਜ਼ੀਰ ਨੇ ਫੌਜੀ ਐਕਟ ਵਿੱਚ ਮੁਜਵਜ਼ਾ ਤਰਮੀਮ ਦੀ ਹਮਾਇਤ ਬਾਰੇ ਅਪੋਜੀਸ਼ਨ ਜਮਾਤਾਂ ਦੇ ਕਿਰਦਾਰ ਨੂੰ ਸਲਾਹਿਆ ਏ। ਆਰਮੀ ਚੀਫ਼ ਨੇ ਅਮਰੀਕੀ ਖਾਰਜਾ ਵਜ਼ੀਰ ਨਾਲ ਟੈਲੀਫੋਨ ਉੱਤੇ ਗੱਲਾਂ ਕਰਦਿਆਂ ਹੋਇਆਂ ਮਸ਼ਰਕ ਵਸਤਾ ਵਿੱਚ ਕਸ਼ੀਦਾ ਸੂਰਤ ਹਾਲ ਉੱਤੇ ਵੱਧ ਤੋਂ ਵੱਧ ਤਹੱਮਲ ਵਿਖਾਉਣ ਲਈ ਕਿਹਾ ਏ। ਪੰਜਾਬ ਦੇ ਗਵਰਨਰ ਨੇ ਕਿਹਾ ਹੈ ਕਿ ਲੋਕਾਂ ਨੂੰ ਚੰਗੀ ਤਾਲੀਮ ਤੇ ਪੀਣ ਦਾ ਸਾਫ਼ ਪਾਣੀ ਦੇਣਾ ਹਕੂਮਤ ਦੇ ਪਹਿਲੇ ਕੰਮਾਂ ਵਿੱਚੋਂ ਇੱਕ ਕੰਮ ਏ। ਹੁਣ ਤੁਸੀਂ ਪੂਰੀਆਂ ਖ਼ਬਰਾਂ ਸੁਣੋ। ਵਜ਼ੀਰ ਆਜ਼ਮ ਇਮਰਾਨ ਖਾਨ ਨੇ ਦੁਨੀਆ ਦੀ ਤਵੱਜੋ ਇੱਕ ਵਾਰੀ ਫਿਰ ਭਾਰਤੀ ਮੁਸਲਮਾਨਾਂ ਵੱਲ ਦਵਾਈ ਹੈ, ਜਿਨ੍ਹਾਂ ਨੂੰ ਮੋਦੀ ਦੀ ਇੰਤਹਾ ਪਸੰਦ ਹਕੂਮਤ ਦੇ ਹੱਥੋਂ ਨਸਲਕੁਸ਼ੀ ਦਾ ਸਾਹਮਣਾ ਹੈ। ਟਵੀਟ ਪੈਗਾਮ ਵਿੱਚ ਵਜ਼ੀਰ ਆਜ਼ਮ ਨੇ ਦੁਨੀਆ ਤੋਂ ਪੁੱਛਿਆ ਹੈ ਕਿ ਉਹ ਕਦੋਂ ਤੱਕ ਅੱਖਾਂ ਵਿੱਚ ਹੀ ਰਹੇਗੀ ਤੇ ਮੋਦੀ ਦੀ ਇੰਤਹਾ ਪਸੰਦ ਹਕੂਮਤ ਰਿਆਸਤੀ ਦਹਿਸ਼ਤਗਰਦੀ ਕਰਦੀ ਰਹੇਗੀ। ਵਜ਼ੀਰ ਆਜ਼ਮ ਨੇ ਹਿੰਦੂ ਅਖ਼ਬਾਰ ਵਿੱਚ ਛਪਿਆ ਇੱਕ ਮਜ਼ਮੂਨ ਵੀ ਆਪਣੇ ਟਵੀਟ ਵਿੱਚ ਸ਼ਾਮਲ ਕੀਤਾ। ਇਹ ਮਜ਼ਮੂਨ ਭਾਰਤੀ ਲਿਖਾਰੀ ਹਰਮਿਸ਼ ਮਿੰਦਰ ਨੇ ਰਿਆਸਤ ਵੱਲੋਂ ਫੈਲਾਈ ਗਈ ਨਫ਼ਰਤ ਦੇ ਮੌਜੂ ਤੇ ਲਿਖਿਆ ਏ। ਵਜ਼ੀਰ ਆਜ਼ਮ ਇਮਰਾਨ ਖਾਨ ਅੱਜ ਮੀਆਂ ਵਾਲੀ ਜਾਣਗੇ ਤੇ ਉੱਥੇ ਇੱਕ ਮਾਡਲ ਪੁਲਿਸ ਸਟੇਸ਼ਨ ਦਾ ਇਫਤਤਾਹ ਕਰਨਗੇ। ਇਸ ਮੌਕੇ ਤੇ IG ਪੁਲਿਸ ਉਹਨਾਂ ਤੋਂ ਸੂਬੇ ਵਿੱਚ ਥਾਣਿਆਂ ਦੀ ਕਾਰਕਰਦਗੀ ਬਾਰੇ ਉਹਨਾਂ ਨੂੰ ਦੱਸਣਗੇ। ਵਜ਼ੀਰ ਆਜ਼ਮ ਨਮਲ ਇੰਸਟੀਟਿਊਟ ਦਾ ਵੀ ਦੌਰਾ ਕਰਨਗੇ। ਕਾਨੂੰਨ ਤੇ ਇਨਸਾਫ਼ ਦੇ ਵਜ਼ੀਰ ਬੈਰਿਸਟਰ ਫਿਰੋਗ਼ ਨਸੀਮ ਨੇ ਆਰਮੀ ਐਕਟ ਵਿੱਚ ਮੁਜਵਜ਼ਾ ਤਰਮੀਮ ਉੱਤੇ ਅਪੋਜੀਸ਼ਨ ਜਮਾਤਾਂ ਵੱਲੋਂ ਹਿਮਾਇਤ ਕਰਨ ਨੂੰ ਸਲਾਹਿਆ ਏ। ਇਸਲਾਮਾਬਾਦ ਵਿੱਚ ਪਾਰਲੀਮੈਂਟ ਦੇ ਬਾਹਰ ਮੀਡੀਆ ਨਾਲ ਗੱਲਾਂ ਕਰਦਿਆਂ ਹੋਇਆਂ ਉਹਨਾਂ ਮੁਜਵਜ਼ਾ ਕਾਨੂੰਨ ਲਈ ਅਪੋਜੀਸ਼ਨ ਨਾਲ ਸਮਝੌਤੇ ਦੇ ਇਮਕਾਨਾਂ ਨੂੰ ਰੱਦ ਕਰ ਦਿੱਤਾ। ਵਿਫਾਕੀ ਵਜ਼ੀਰ ਦਾ ਕਹਿਣਾ ਸੀ ਕਿ ਹਕੂਮਤ ਪਹਿਲੇ ਦਿਨ ਤੋਂ ਹੀ ਦੋ ਮਕਸਦਾਂ ਲਈ ਇੱਕ ਪਾਲਿਸੀ ਉੱਤੇ ਅਮਲ ਕਰ ਰਹੀ ਹੈ। ਇਹਦੇ ਵਿੱਚੋਂ ਪਹਿਲਾ ਆਰਮੀ ਐਕਟ ਬਾਰੇ ਸੁਪਰੀਮ ਕੋਰਟ ਦੇ ਫੈਸਲੇ ਉੱਤੇ ਨਜ਼ਰਸਾਨੀ ਦੀ ਅਪੀਲ ਕਰਨਾ ਤੇ ਦੂਜਾ ਕਾਨੂੰਨ ਵਿੱਚ ਤਰਮੀਮ ਲਿਆਉਣਾ ਹੈ। ਵਜ਼ਾਰਤ ਦੇ ਦਾਖਲੇ ਨੇ ਨਨਕਾਣਾ ਸਾਹਿਬ ਵਿੱਚ ਗੁਰਦੁਆਰਾ ਜਨਮ ਆਸਥਾਨ ਉੱਤੇ ਹਮਲੇ ਬਾਰੇ ਗੱਲਾਂ ਨੂੰ ਪੂਰੀ ਤਰ੍ਹਾਂ ਝੂਠੀਆਂ ਤੇ ਗਲਤ ਕਰਾਰ ਦਿੱਤਾ ਹੈ ਤੇ ਵਾਜ਼ੇ ਕੀਤਾ ਹੈ ਕਿ ਗੁਰਦੁਆਰਾ ਵਿੱਚ ਇਹੋ ਜਿਹਾ ਕੋਈ ਵਾਕਿਆ ਨਹੀਂ ਹੋਇਆ। ਵਜ਼ਾਰਤ ਦੇ ਤਰਜਮਾਨ ਨੇ ਦੱਸਿਆ ਹੈ ਕਿ ਉੱਥੇ ਚਾਹ ਵੇਚਣ ਵਾਲੀ ਦੁਕਾਨ ਦੇ ਮਾਲਕ ਤੇ ਗਾਹਕ ਵਿੱਚ ਝਗੜਾ ਹੋਇਆ ਸੀ। ਤਰਜਮਾਨ ਦਾ ਕਹਿਣਾ ਸੀ ਕਿ ਹਕੂਮਤ ਨੇ ਹਰ ਸ਼ਹਿਰੀ ਖਾਸ ਤੌਰ ਤੇ ਅਕਲੀਅਤਾਂ ਦੇ ਹੱਕ ਦੀ ਹਿਫਾਜ਼ਤ ਦਾ ਤਹੀਆ ਕੀਤਾ ਹੋਇਆ ਹੈ ਤੇ ਕਰਤਾਰਪੁਰ ਲਾਂਘਾ ਖੋਲਣਾ ਇਸ ਗੱਲ ਦੀ ਮਿਸਾਲ ਹੈ ਕਿ ਪਾਕਿਸਤਾਨ ਅਕਲੀਅਤਾਂ ਦਾ ਇਹਤਰਾਮ ਕਰਦਾ ਹੈ। ਅਮਰੀਕਾ ਦੇ ਵਜ਼ੀਰ ਖਾਰਜਾ ਮਾਈਕ ਪੋਂਪੀਓ ਨੇ ਬਰੀ ਫੌਜ ਦੇ ਸਰਬਰਾਹ ਜਨਰਲ ਕਮਰ ਜਾਵੇਦ ਬਾਜਵਾ ਨੂੰ ਟੈਲੀਫੋਨ ਕੀਤਾ ਹੈ। ISPR ਦੇ ਡਾਇਰੈਕਟਰ ਜਨਰਲ ਮੇਜਰ ਜਨਰਲ ਆਸਿਫ ਗਫੂਰ ਨੇ ਟਵੀਟ ਕੀਤਾ ਹੈ ਕਿ ਉਹਨਾਂ ਇਲਾਕੇ ਦੀ ਸੂਰਤ ਹਾਲ ਤੇ ਮਸ਼ਰਕ ਵਸਤਾ ਵਿੱਚ ਪੈਦਾ ਕਸ਼ੀਦਗੀ ਤੇ ਉਹਦੇ ਮੁਮਕਿਨਾ ਅਸਰ ਬਾਰੇ ਗੱਲਬਾਤ ਕੀਤੀ। ਆਰਮੀ ਚੀਫ਼ ਨੇ ਅਮਨ ਤੇ ਇਸਤਿਹਕਾਮ ਲਈ ਕਸ਼ੀਦਗੀ ਘਟਾਉਣ ਵਾਸਤੇ ਸਾਰੇ ਫਰੀਕਾਂ ਨੂੰ ਸਬਰ ਤੋਂ ਕੰਮ ਲੈਣ ਤੇ ਮਸਲੇ ਦੇ ਹੱਲ ਲਈ ਗੱਲਬਾਤ ਕਰਨ ਉੱਤੇ ਜ਼ੋਰ ਦਿੱਤਾ। ਆਰਮੀ ਚੀਫ਼ ਨੇ ਅਫਗਾਨ ਅਮਨ ਅਮਲ ਦੀ ਕਾਮਯਾਬੀ ਲਈ ਵੀ ਤਵੱਜੋ ਦੇਣ ਉੱਤੇ ਜ਼ੋਰ ਦਿੱਤਾ। ਇਹ ਖ਼ਬਰਾਂ ਤੁਸੀਂ ਰੇਡੀਓ ਪਾਕਿਸਤਾਨ ਤੋਂ ਸੁਣ ਰਹੇ ਹੋ। ਸਮਾਜੀ ਤਹਫ਼ੁਜ਼ ਬਾਰੇ ਖਸੂਸੀ ਮੁਆਵਿਨ ਡਾਕਟਰ ਸਾਨੀਆ ਨਿਸ਼ਤਰ ਨੇ ਕਿਹਾ ਹੈ ਕਿ ਅਹਿਸਾਸ ਪ੍ਰੋਗਰਾਮ ਦੇ ਤਹਿਤ ਲੋਕਾਂ ਦੀ ਭਲਾਈ ਲਈ ਮੁਖਤਲਿਫ਼ ਪ੍ਰੋਗਰਾਮ ਸ਼ੁਰੂ ਕੀਤੇ ਗਏ ਨੇ। ਉਹ ਖੈਬਰ ਪਖਤੂਨਖਵਾ ਅਸੈਂਬਲੀ ਦੇ 10 ਮੈਂਬਰਾਂ ਦੇ ਇੱਕ ਵਫ਼ਦ ਨਾਲ ਗੱਲਾਂ ਕਰ ਰਹੀਆਂ ਸਨ। ਵਫ਼ਦ ਨੇ ਇਸਲਾਮਾਬਾਦ ਵਿੱਚ ਉਹਨਾਂ ਨਾਲ ਮੁਲਾਕਾਤ ਕੀਤੀ। ਖਸੂਸੀ ਮੁਆਵਿਨ ਨੇ ਵਫ਼ਦ ਨੂੰ ਵਜ਼ੀਰ ਆਜ਼ਮ ਦੇ ਅਹਿਸਾਸ ਪ੍ਰੋਗਰਾਮ ਬਾਰੇ ਦੱਸਿਆ। ਡਾਕਟਰ ਸਾਨੀਆ ਨਿਸ਼ਤਰ ਨੇ ਕਿਹਾ ਕਿ ਪਾਰਲੀਮੈਂਟ ਦੇ ਮੈਂਬਰਾਂ ਲਈ ਅਹਿਸਾਸ ਵੈਬ ਪੇਜ ਛੇਤੀ ਸ਼ੁਰੂ ਕਰ ਦਿੱਤਾ ਜਾਏਗਾ। ਉਹਨਾਂ ਕਿਹਾ ਕਿ ਇਹਦੇ ਨਾਲ ਵਿਫਾਕੀ ਤੇ ਸੂਬਾਈ ਸ਼ਰਾਕਤਦਾਰ ਵੀ ਅਹਿਸਾਸ ਪ੍ਰੋਗਰਾਮ ਵਿੱਚ ਮੌਸਰ ਤਰੀਕੇ ਨਾਲ ਹਿੱਸਾ ਲੈ ਸਕਣਗੇ। ਪਾਕਿਸਤਾਨ ਵਿੱਚ ਅਮਰੀਕਾ ਵਿੱਚ ਪਾਕਿਸਤਾਨ ਦੇ ਸਫ਼ੀਰ ਅਸਦ ਖਾਨ ਨੇ ਕਿਹਾ ਹੈ ਕਿ ਭਾਰਤੀ ਹਕੂਮਤ ਦੇ ਇੰਤਹਾ ਪਸੰਦਾਨਾ ਤੇ ਮੁਸਲਿਮ ਦੁਸ਼ਮਣ ਨਜ਼ਰੀਏ ਦੀ ਵਜ੍ਹਾ ਤੋਂ ਮਕਬੂਜ਼ਾ ਕਸ਼ਮੀਰ ਸਣੇ ਪੂਰੇ ਭਾਰਤ ਵਿੱਚ ਲੋਕ ਮਾਰੇ ਜਾ ਰਹੇ ਨੇ। ਅਮਰੀਕਾ ਦੀ ਵੱਡੀ ਸਿਆਸੀ ਵੈਬਸਾਈਟ ਉੱਤੇ ਲਿਖੇ ਇੱਕ ਮਜ਼ਮੂਨ ਵਿੱਚ ਉਹਨਾਂ ਅਮਰੀਕਾ ਉੱਤੇ ਜ਼ੋਰ ਦਿੱਤਾ ਕਿ ਉਹ ਇਸ ਸਿਲਸਿਲੇ ਵਿੱਚ ਆਪਣੀ ਅਖਲਾਕੀ ਜ਼ਿੰਮੇਦਾਰੀ ਪੂਰੀ ਕਰੇ ਤੇ ਮਕਬੂਜ਼ਾ ਕਸ਼ਮੀਰ ਦੇ ਲੋਕਾਂ ਨੂੰ ਆਜ਼ਾਦੀ ਲੈਣ ਵਿੱਚ ਮਦਦ ਕਰੇ। ਉਹਨਾਂ ਕਿਹਾ ਕਿ ਮਕਬੂਜ਼ਾ ਕਸ਼ਮੀਰ ਦੇ ਲੋਕ 5 ਅਗਸਤ ਤੋਂ ਭਾਰਤ ਵੱਲੋਂ ਲਾਏ ਜ਼ਾਲਿਮਾਨਾ ਕਰਫਿਊ ਵਿੱਚ ਜ਼ਿੰਦਗੀ ਗੁਜ਼ਾਰ ਰਹੇ ਨੇ।
ਪੰਜਾਬ ਦੇ ਗਵਰਨਰ ਚੌਧਰੀ ਮੁਹੰਮਦ ਸਰਵਰ ਨੇ ਕਿਹਾ ਹੈ ਕਿ ਸੂਬੇ 'ਚ ਚੰਗੀ ਤਾਲੀਮ ਤੇ ਪੀਣ ਵਾਲਾ ਸਾਫ਼ ਪਾਣੀ ਦੇਣਾ ਹਕੂਮਤ ਦਾ ਪਹਿਲਾ ਕੰਮ ਹੈ। ਇੱਕ ਬਿਆਨ 'ਚ ਉਹਨਾਂ ਨੇ ਕਿਹਾ ਕਿ ਹਕੂਮਤ ਨੇ ਇੱਕੋ ਜਿਹਾ ਤਾਲੀਮੀ ਨਿਸਾਬ ਲਿਆ ਕੇ ਤਾਲੀਮੀ ਸ਼ੋਬੇ ਨੂੰ ਬਿਹਤਰ ਬਣਾਉਣ ਲਈ ਇਸਲਾਮਾਂ ਕੀਤੀਆਂ ਨੇ। ਚੌਧਰੀ ਸਰਵਰ ਦਾ ਕਹਿਣਾ ਸੀ ਕਿ ਵਜ਼ੀਰ ਆਜ਼ਮ ਇਮਰਾਨ ਖਾਨ ਦੀ ਸ਼ਾਨਦਾਰ ਕਿਆਦਤ 'ਚ ਸੂਬਾਈ ਹਕੂਮਤ ਨੇ ਸੂਬੇ ਦੇ ਲੋਕਾਂ ਨੂੰ ਪੀਣ ਵਾਲਾ ਸਾਫ਼ ਪਾਣੀ ਦੇਣ ਦੇ ਕਈ ਮਨਸੂਬੇ ਸ਼ੁਰੂ ਕੀਤੇ ਨੇ। ਪੰਜਾਬ ਦੇ ਵਜ਼ੀਰ ਆਲਾ ਸਰਦਾਰ ਉਸਮਾਨ ਬੁਜ਼ਦਾਰ ਨੇ ਕਿਹਾ ਹੈ ਕਿ ਅਲਾਮਾ ਇਕਬਾਲ ਸਨਅਤੀ ਸ਼ਹਿਰ ਬਣਨ ਨਾਲ ਸੂਬੇ 'ਚ ਸਨਅਤਾਂ ਬਹਾਲ ਹੋਣਗੀਆਂ। ਲਾਹੌਰ 'ਚ ਇੱਕ ਬਿਆਨ 'ਚ ਉਹਨਾਂ ਕਿਹਾ ਕਿ ਚੀਨ ਪਾਕਿਸਤਾਨ ਰਾਹਦਾਰੀ ਦੇ ਤਹਿਤ ਪਹਿਲਾ ਸਨਅਤੀ ਇਲਾਕਾ ਬਣਨਾ ਸੂਬੇ ਲਈ ਇੱਕ ਏਜ਼ਾਜ਼ ਦੀ ਗੱਲ ਏ। ਸਿਹਤ ਬਾਰੇ ਵਜ਼ੀਰ ਆਜ਼ਮ ਦੇ ਖਸੂਸੀ ਮੁਆਵਿਨ ਡਾਕਟਰ ਜ਼ਫਰ ਮਿਰਜ਼ਾ ਨੇ ਕਿਹਾ ਹੈ ਕਿ ਲੋਕਾਂ ਨੂੰ ਇਲਾਜ ਦੀਆਂ ਫੌਰੀ ਸਹੂਲਤਾਂ ਦੇਣਾ ਵਜ਼ੀਰ ਆਜ਼ਮ ਇਮਰਾਨ ਖਾਨ ਦਾ ਮਿਸ਼ਨ ਏ। ਉਹਨਾਂ ਇਹ ਗੱਲ ਗੁਜਰਾਂਵਾਲਾ ਵਿੱਚ ਸਿਹਤ ਇਨਸਾਫ਼ ਕਾਰਡ ਵੰਡਣ ਦੀ ਤਕਰੀਬ ਨੂੰ ਖਿਤਾਬ ਕਰਦਿਆਂ ਕਹੀ। ਉਹਨਾਂ ਕਿਹਾ ਕਿ ਅਸੀਂ ਮੁਲਕ ਨੂੰ ਫਲਾਹੀ ਰਿਆਸਤ ਬਣਾਉਣ ਲਈ ਇਮਰਾਨ ਖਾਨ ਦੇ ਨਾਲ ਹਾਂ। ਉਹਨਾਂ ਕਿਹਾ ਕਿ ਮੌਜੂਦਾ ਹਕੂਮਤ ਮੁਲਕ ਭਰ 'ਚ ਸਿਹਤ ਦੀਆਂ ਮਿਆਰੀ ਸਹੂਲਤਾਂ ਦੇਣ ਲਈ ਕੰਮ ਕਰ ਰਹੀ ਏ। ਪੰਜਾਬ ਇਨਫੋਰਮੇਸ਼ਨ ਟੈਕਨੋਲੋਜੀ ਬੋਰਡ ਦੇ ਚੇਅਰਮੈਨ ਅਸਵਰ ਮਨਜ਼ੂਰ ਨੇ ਫੌਰੀ ਸਿਹਤ ਦੇ ਮਹਿਕਮੇ ਦੇ ਇਨਫੋਰਮੇਸ਼ਨ ਟੈਕਨੋਲੋਜੀ ਦੇ ਸ਼ੋਬੇ ਦਾ ਦੌਰਾ ਕੀਤਾ। ਇਸ ਮੌਕੇ ਤੇ ਮਹਿਕਮੇ ਦੇ ਸੈਕਟਰੀ ਕੈਪਟਨ ਰਿਟਾਇਰਡ ਮੁਹੰਮਦ ਉਸਮਾਨ ਨੇ ਚੇਅਰਮੈਨ ਨੂੰ ਮਹਿਕਮੇ ਦੇ ਇਨਫੋਰਮੇਸ਼ਨ ਟੈਕਨੋਲੋਜੀ ਦੇ ਸ਼ੋਬੇ ਬਾਰੇ ਦੱਸਿਆ। ਖਬਰਾਂ ਖਤਮ ਹੋਈਆਂ।